लेकिन लेमन वाला इन्होंने नया ट्रेंड शुरू किया था, इस करके लेमन वाला ज्यादा अच्छा है। गोलगप्पे ना सुनिए मुंह च पानी आई जांदा। करे तुसे खाते दा पनीर आला गोलगप्पा? नहीं खाते दा ना मेरे साहब कन्ने, नहीं खाता ते आज मैं तुसे की खिलागी भाई। ए जेड़ा छन्नी च सूर्य चौक है ओदे बिल्कुल खल आई आओ। विंपीज एक रेस्टोरेंट बंदा ओदे बिल्कुल खल एक अंकल ने जेड़ा थे स्टॉल लाया दा हुंदा गोलगप्पियां दा। खाली पनीर आले गोलगप्पे नहीं, और भी बथेरे बथेरे फ्लेवर्स दे गोलगप्पे इत्थे थोंगे। ते आओ चलने अंदर दिखने की केड़े-केड़े गोलगप्पे इत्थे थोवा दे। भाई मेरे पनीर आले गोलगप्पे तो जेड़े ने बनी गए न, ते किया बंदे भी अंकल कोला पुछने, लेकिन मी ये भी पता चलया कि इथे खाली पनीर आले गोलगप्पे नहीं, थे और भी बखरे बखरे फ्लेवर जेड़े ने थोंदे न। ते केड़े-केड़े फ्लेवर थोंदे न दिखने आ, उन्हें पता करने आ। होटल तुसे किन्ने फ्लेवर रखे दे? 7 फ्लेवर रखे दे। चलो भाई हुन मैं तुसे ही खाइए दसगी कि केड़ा-केड़ा फ्लेवर जेड़ा मी थोवा दा इथे। काली मिर्च दा फ्लेवर, हाँ मतलब एक तो बदी एक। ये चौथा आ गया हिंग वाला। हिंग वाला मतलब वाह वाह। ये आ गया नींबू वाला फ्लेवर मीठा। नींबू वाला फ्लेवर मीठा, इधर से नींबू पानी पाया था तुझे? हाँ मीठा पानी और नींबू नहीं जोड़े। गर्मी आने वाली, वैसे भी गर्मी च लोग बड़ा नींबू पानी पींदे ने। भाई नींबू वाले गोलगप्पे भी तुसी जाई खाई सकदे हो। ये आ गया दही वाला। दही वाला, दही ते ऊपर चाट मसाला। पर फाइनल सातवां आ गया लास्ट, ड्राई डबल पनीर वाला। ड्राई डबल पनीर भाई, ये है इत्थे दी स्पेशलिटी, पनीर आला डबल ड्राई जड़ा। मजेदार, लाजवाब, मतलब जेड़े वर्ड आखो ना घट ने। इस स्टॉल दी ना एक खास गल है कि इधर इन्ने लोग आंदे कि कई बार ऐसा होंदा कि जेड़ा समान है मुकी आंदा, लोकें ही कई बार बिना खाए दे इत्थों जाना पौंदा है गोलगप्पे। फिर अगले दिन परती आंदे होंदे जिल्ले टर्न नाल फिर खाणगे। तुस मी ये सुनाओ कि किन्ने बजे तुस अपना स्टॉल लाना शुरू कर दियो? आज सर्दियां जेड़ा टाइम साडा 4 बजे दा, गर्मियां 5:30 बजे और 9-10 बजे तक, इस टाइम 8:30-9 बजे तक। अच्छा, मतलब 3-4 घंटे च मुकी आंदा समान? हां 4 घंटे 5 घंटे। एक प्लेट दा की तुसे रेट रखे दा? एक प्लेट 35 रुपए। अच्छा 7 पीस 7 फ्लेवर, मतलब ये दिख लो भाई सस्ता भी है, खाने च स्वाद भी है। इयां बाकी जगह तुस जाओ ते रेगुलर साइज जेड़ा खाने होने हैं, मतलब नॉर्मल जेड़े खट्टा पानी वाला, ओदे च एक ते पैसे भी महंगे होंदे, ते इत्थे देखो बखरे बखरे फ्लेवर भी मिलने, सस्ता भी है ते मजेदार, मतलब स्वाद बखरा है दा। ते और के तुस पाने होने हो हर एक फ्लेवर च? आलू भी तुसे रखे दे गुन्नी है? आलू रखे दे, चने रखे दे। मी सनाओ कि तुस ए प्रिपरेशन जेड़ी है काम करने दी, जेड़े फ्लेवर सारे बनांदे हो, कियां तुस किन्ने बजे मतलब सवेरे शुरू होई जांदे हो बनाना या किस किस टाइम? नहीं अस कोई जाने के 4 बजे स्टार्ट करना है, तो 3:30-3 बजे शुरू हो जाना पानी छाने बनाना। 2-3 घंटे लगदे ने। दो ढाई घंटे सारे अलग अलग पानी बनाना, चटनी बनानी, सारा पानी बना के छान के अलग अलग बनाना, फिर अलग अलग फ्लेवर तैयार करना। गोल गप्पे तुस कियां मतलब बनाने हो, घर आ गए या फिर यहां बने बनाए दे कुथुआ? नहीं नहीं गोल गप्पे आपे बनाने, घर आपे बनाने। हां ओ कुत्थे थे तुस? मैं डिस्ट्रिक्ट उधमपुर। उधमपुर रामनगर दे? रामनगर। दिखी लो ताइए दे आख्या भाई रामनगर दे जेड़े लोग होंदे ना उधर दे जेड़े गोल गप्पे ना मशहूर ना, तां करिए जम्मू च आइए भी असें गी खिला देन। उम्मीद है तुसे भी इत्थे आइए जेड़ा अच्छा गै लगग।
ਜੀ ਤੁਸੀਂ ਰੋਜ਼ ਇੱਥੇ ਗੋਲਗੱਪੇ ਖਾਣ ਆਉਂਦੇ ਹੋ ਜਾਂ ਪਹਿਲੀ ਵਾਰ ਆਏ? ਨਹੀਂ, ਅੱਜ ਕਾਫੀ ਦੇਰ ਪਹਿਲੇ ਵੀ ਆਉਂਦੇ ਨੇ, ਲਾਕਡਾਊਨ ਤੋਂ ਪਹਿਲੇ ਵੀ, ਲੇਕਿਨ ਅੱਜ ਬੜੇ ਦਿਨ ਬਾਅਦ ਅਸ ਆਏ। ਲਾਕਡਾਊਨ 'ਚ ਮਿਸ ਕੀਤਾ ਨੀ ਗੋਲਗੱਪੇ ਨੂੰ? ਬਹੁਤ ਜ਼ਿਆਦਾ, ਬੜੀ ਵਾਰੀ ਆਏ ਚੱਕਰ ਲਗਾ ਰਹੇ, ਕਦੇ ਜਲਦੀ ਲਗਾ ਲੈਂਦੇ ਇਹ, ਬੋਲਦੇ ਅਸੀਂ 5 ਵਾਰ, ਅਸ 8 ਵਾਰ ਖਾਣ ਆਉਂਦੇ ਇਹ, ਲੇਕਿਨ ਇਹ 5 ਵਾਰ ਆ ਲੈਂਦੇ ਇਹ, ਫਿਰ ਸਾਨੂੰ ਪਤਾ ਨਹੀਂ ਲੱਗਦਾ। ਹੁਣ ਅੱਜ ਮੈਂ ਦਫ਼ਤਰਾਂ ਸਿੱਧੀ ਆਈ, ਮੈਂ ਕਿਹਾ ਮੈਂ ਗੋਲਗੱਪੇ ਖਾਣਾ ਅੱਜ। ਬਾਕੀ ਜਿਹੜੇ ਗੋਲਗੱਪੇ ਨੇ ਤੇ ਇਹਦੇ ਗੋਲਗੱਪੇ 'ਚ ਕੀ ਫਰਕ? ਇਹਦਾ ਡਿਫਰੈਂਟ ਹੈ, 8 ਤਰ੍ਹਾਂ 7-8 ਤਰ੍ਹਾਂ ਦੀ ਆਈਟਮ ਦਿੰਦੇ ਨੇ, ਇੱਕ ਜੀਰੇ ਵਾਲਾ ਪਾਣੀ ਹੈ, ਲੈਮਨ ਹੈ, ਮਿੱਠਾ ਹੈ, ਬੜਾ ਅੱਛੇ ਤਰੀਕੇ ਨਾਲ ਦਿੰਦੇ ਨੇ ਸਾਨੂੰ ਇਹ, ਮਤਲਬ 8 ਗੋਲਗੱਪੇ ਕੋਈ ਪੈਸੇ ਨਹੀਂ ਜ਼ਿਆਦਾ, ਬੜਾ ਅੱਛਾ ਲੱਗਦਾ, 30 ਰੁਪਏ ਜਿੰਨੇ ਗੋਲਗੱਪੇ ਮਿਲਦੇ ਨੇ ਸਾਨੂੰ, ਬੜਾ ਮਜ਼ਾ, ਬਹੁਤ ਸੰਤੁਸ਼ਟੀ ਹੋਈ ਸਾਨੂੰ। ਹਾਂਜੀ, ਕੀ ਆ ਮਜ਼ਾ ਆਇਆ? ਬਿਲਕੁਲ ਡਿਫਰੈਂਟ ਹੈ, ਸਭ ਤੋਂ ਅਲੱਗ ਅਲੱਗ ਫਲੇਵਰਸ ਹੋਤੇ ਹੈ। ਪਹਿਲੀ ਵਾਰ ਆਏ ਜਾਂ ਫਿਰ ਇਹਾਂ ਕਿਵੇਂ? ਕਾਫੀ ਵਾਰ ਆਤੇ ਹੈ, ਪਾਸ ਮੇ ਰਹਤੇ ਹੈ, ਸੈਨੀ ਕਲੋਨੀ ਮੇ ਤੋ ਆਤੇ ਰਹਤੇ ਹੈ। ਕਿਹੜਾ ਫਲੇਵਰ ਬੈਸਟ ਤੁਸੀਂ ਕੀ ਲੱਗਦਾ? ਲੈਮਨ ਵਾਲਾ ਔਰ ਲਾਸਟ ਮੇ ਜੋ ਮਿਕਸ ਦੇਤੇ ਹੈ, ਇਸ ਮੇ ਪਨੀਰ ਡਾਲ ਕੇ ਦੇਤੇ ਹੈ। ਪਨੀਰ ਵਾਲਾ? ਹਾਂ, ਪਨੀਰ ਵਾਲੇ ਤਾਂ ਸਾਰਿਆਂ ਦਾ ਫੇਵਰੇਟ ਹੈ। ਤੁਸੀਂ ਵੀ ਗੋਲਗੱਪੇ ਖਾਧੇ ਇੱਥੇ ਆਈਏ, ਪਹਿਲੀ ਵਾਰ ਖਾਧੇ ਜਾਂ ਉਸ ਤੋਂ ਪਹਿਲੇ ਵੀ ਖਾਧੇ? ਕਾਫੀ ਵਾਰੀ ਖਾਧੇ ਨੇ ਔਰ ਕਾਫੀ ਅੱਛੇ ਬਣਾਉਂਦੇ ਨੇ ਔਰ ਟੇਸਟ ਵੀ ਬੜਾ ਹੈ। ਅਸੀਂ ਬਸ ਵੈਸੇ ਹੀ ਸੈਨੀ ਕਲੋਨੀ ਦੇ ਰਹਿੰਦੇ ਹਾਂ, ਲੇਕਿਨ ਸਪੈਸ਼ਲ ਬੱਚਿਆਂ ਟਿਊਸ਼ਨ ਤੋਂ ਬਾਅਦ ਇੱਧਰ ਆ ਕੇ ਅਸੀਂ ਜ਼ਰੂਰ ਗੋਲਗੱਪੇ ਖਾਂਦੇ ਹਾਂ, ਰੋਜ਼ ਦਾ ਕੰਮ ਹੈ ਕਿਉਂਕਿ ਦੂਸਰੇ ਤੀਸਰੇ ਦਿਨ ਸਾਨੂੰ ਅੱਛਾ ਲੱਗਦਾ ਅਸੀਂ ਖਾਂਦੇ ਹਾਂ। ਕਿਹੜਾ ਫਲੇਵਰ ਤੁਹਾਨੂੰ ਲੱਗੀ ਸਭ ਤੋਂ ਜ਼ਿਆਦਾ ਸ਼ੈਲ? ਲੈਮਨ ਵਾਲਾ ਬਹੁਤ ਅੱਛਾ ਹੈ। ਲੈਮਨ ਵਾਲਾ? ਹਾਂਜੀ। ਤੇ ਉਹਦੇ ਇਲਾਵਾ ਹੋਰ ਕੋਈ? ਹੋਰ ਵੈਸੇ ਜਿਹੜਾ ਮਿਕਸ ਹੈ, ਮਿੱਠਾ ਔਰ ਖੱਟਾ ਮਿਕਸ ਕਰਕੇ ਬਣਾਉਂਦੇ ਨਾ, ਉਹ ਤਾਂ ਵੈਸੇ ਅੱਛਾ ਹੁੰਦਾ, ਲੇਕਿਨ ਲੈਮਨ ਵਾਲਾ ਇਹਨਾਂ ਨੇ ਨਵਾਂ ਟ੍ਰੈਂਡ ਸ਼ੁਰੂ ਕੀਤਾ, ਇਸ ਕਰਕੇ ਲੈਮਨ ਵਾਲਾ ਜ਼ਿਆਦਾ ਅੱਛਾ ਹੈ। ਇਹ ਮਤਲਬ ਜੰਮੂ 'ਚ ਹੋਰ ਕੋਈ ਟ੍ਰੈਂਡ ਨਹੀਂ ਨਾ ਅਸੀਂ ਦੇਖਣੇ ਕੀ ਹੋਇਆ ਅੱਜ ਕੱਲ੍ਹ? ਨਹੀਂ, ਨਵਾਂ ਟ੍ਰੈਂਡ ਹੈ ਇਹ। ਆਈਡੀਆ ਜਿਹੜਾ ਸਭ ਤੋਂ ਸਭ ਨੇ ਸ਼ਬਦ ਜਿਹੜਾ ਵੱਖਰਾ ਗਿਆ ਆਈਡੀਆ, ਮੈਂ ਪਹਿਲਾਂ ਸੇ ਕਦੇ ਜੰਮੂ 'ਚ ਦੇਖਿਆ ਨਹੀਂ, ਇਹ ਤੁਸੀਂ ਇਹ ਆਈਡੀਆ ਕਿੱਥੋਂ ਆਇਆ? ਆਈਡੀਆ ਜਿਹੜੇ ਆਮ ਗੋਲਗੱਪੇ ਨੇ, ਆਮ ਗੋਲਗੱਪੇ ਸਾਡੇ ਜੰਮੂ 'ਚ ਸਾਰੇ ਚੱਲਦੇ ਨੇ, ਇੱਕ ਪਾਣੀ ਵਾਲੇ, ਜਿਹੜੇ ਅਲੱਗ ਅਲੱਗ ਡਿਫਰੈਂਟ ਅਲੱਗ ਅਲੱਗ ਫਲੇਵਰ ਜਿਹੜੇ ਜੰਮੂ 'ਚ ਕੁਦੇ ਵੀ ਨਹੀਂ ਹਨ, ਮਤਲਬ ਕੋਈ ਜੰਮੂ ਜਿੰਨੀਆਂ ਡਿਸਟ੍ਰਿਕਟਾਂ ਨਾ ਕੁਦੇ ਵੀ ਐਸਾ ਫਲੇਵਰ ਨਹੀਂ ਹੈ, ਇਹ ਫਲੇਵਰ ਚੱਲਦੇ ਬਾਹਰ, ਬਾਹਰੋਂ ਸਿੱਖ ਕੇ ਤੇ ਫਿਰ ਇੱਧਰ ਆ ਕੇ ਖੋਲਿਆ। ਹਾਂਜੀ, ਥੋੜਾ ਡਿਫਰੈਂਟ ਹੋਏ ਨਾ, ਇੱਕ ਪਾਣੀ ਦੀ ਇੱਕ ਚੀਜ਼ ਅਲੱਗ ਚੀਜ਼ ਹੈ, ਖੱਟੇ ਅਲੱਗ ਅਲੱਗ ਟੇਸਟ ਹੋ ਗਿਆ, ਵਿੱਚ ਮਿੱਠਾ ਹੋ ਗਿਆ, ਦਹੀਂ ਵਾਲਾ ਹੋ ਗਿਆ, ਜੈਸੇ ਡਰਾਈ ਵਾਲਾ ਗੋਲਗੱਪਾ ਹੋ ਗਿਆ, ਤਾਂ ਇਹ ਅਲੱਗ ਹੀ ਇਸਕਾ ਹੋ ਐਸਟੀਮੇਟ। ਐਸਾ ਤੁਹਾਨੂੰ ਕਹਿੰਦੇ ਹੋਇਆ ਕਿ ਕਦੇ ਤੁਸੀਂ ਆਏ ਦੇ ਹੋ ਇੱਥੇ ਖਾਣ ਤਾਂ, ਲੇਕਿਨ ਕਦੇ ਥੋਂਗੇ ਤੁਸੀਂ ਕਿ ਨਹੀਂ ਥੋਏ ਤਾਂ ਖਤਮ ਹੋਈ ਗਈ? ਕਾਫੀ ਵਾਰ ਹੋਇਆ ਮੈਂ, ਕਾਫੀ ਵਾਰ ਹੋਇਆ, ਫਿਰ ਅਗਲੇ ਦਿਨ ਆਉਂਦੇ? ਇਹ ਵਾਰੀ ਇੱਧਰ ਖੜੇ ਹੋ ਗਏ ਲਾਈਨ 'ਚ ਲੱਗ ਗਏ, ਪਹਿਲੇ ਲਾਈਨ ਲੱਗਦੀ ਰਹੀ ਜਾਂਦੇ, ਉਹ ਲਾਕਡਾਊਨ ਦੇ ਬਾਅਦ ਥੋੜ੍ਹਾ ਉਹਨੂੰ ਕੰਮ ਹੋ ਗਿਆ, ਪਹਿਲੇ ਲਾਈਨ ਲੱਗਦੀ ਰਹੀ ਕਾਫੀ, ਲਾਈਨ ਲੱਗਣੇ ਬਾਅਦ ਬਾਏ। ਹਾਂਜੀ, ਮੁੱਕੀ ਗਈ? ਓਕੇ, ਠੀਕ ਹੈ, ਫਿਰ ਅਗਲੇ ਦਿਨ ਆਉਣਾ ਪੈਣਾ ਹੋਣਾ, ਖਾਓ ਫਿਰ ਤੁਸੀਂ। ਭਾਈ ਇੱਥੇ ਦੇ ਜਿਹੜੇ ਮਸ਼ਹੂਰ ਗੋਲਗੱਪੇ ਜਿਹੜੇ ਨਾ, ਉਹ ਮੈਂ ਤੁਸੀਂ ਵਰਚੁਅਲੀ ਖਿਲਾਈ ਉੜੇ, ਲੇਕਿਨ ਜੇ ਤੁਸੀਂ ਸੱਚੇ ਇੱਥੇ ਆਈਏ ਗੋਲਗੱਪੇ ਖਾਣੇ, ਤਾਂ ਤੁਸੀਂ ਇਸ ਜਗ੍ਹਾ ਤੇ ਆਉਣਾ ਕੇ ਪੋਣਾ। ਇਹ ਐਸੀ ਜਗ੍ਹਾ ਜਿੱਥੇ ਤੁਸੀਂ ਵੱਖਰੇ ਵੱਖਰੇ 7 ਫਲੇਵਰ ਦੇ ਜਿਹੜੇ ਗੋਲਗੱਪੇ ਥੋਂਗਨ, ਉਹਦੇ 'ਚ ਕਾਲੀ ਮਿਰਚ ਵਾਲਾ, ਉਹਦੇ 'ਚ ਨਿੰਬੂ ਵਾਲਾ, ਪੁਦੀਨੇ ਵਾਲਾ ਗੋਲਗੱਪਾ ਜਿਹੜਾ ਉਹ, ਪਨੀਰ ਵਾਲਾ, ਉਹਦੇ ਬਾਅਦ ਦਹੀਂ ਵਾਲਾ, ਮਤਲਬ ਵੱਖਰੇ ਵੱਖਰੇ ਇੰਗ ਵਾਲਾ ਨਹੀਂ ਭੁੱਲੇ ਹੋਇਆ ਬਈ, ਖਾਣਾ ਬੜਾ ਕੇ ਸਵਾਦ ਆਈ ਆ, ਮਤਲਬ ਮਜ਼ਾ ਆਈ ਆ, ਖਾਈਏ ਤੇ ਜ਼ਰੂਰ ਆਇਓ ਇੱਥੇ ਵਿੰਪੀਸ ਦੇ ਬਿਲਕੁਲ ਕੋਲ। 35 ਰੁਪਏ 'ਚ ਇੰਨੇ ਘੱਟ ਰੇਟ 'ਚ ਇਹ ਗੋਲਗੱਪੇ ਜਿਹੜੇ ਤੁਸੀਂ ਵੱਖਰੇ ਵੱਖਰੇ ਫਲੇਵਰ ਦੇ, ਇੰਨੇ ਸਵਾਦਲੇ ਗੋਲਗੱਪੇ ਜਿਹੜੇ ਤੁਸੀਂ ਕਦੇ ਖਾਧੇ ਨਹੀਂ ਹੋਣੇ ਇੱਥੇ ਕਿੱਥੇ ਹੋਣਗੇ, ਤੇ ਆਓ ਜ਼ਰੂਰ ਇੱਕ ਵਾਰੀ ਚੱਕਰ ਮਾਰੋ, ਇੱਕ ਵਾਰੀ ਆ ਗਏ ਤੇ ਪਰਤੀਏ ਫਿਰ ਬਾਰ ਬਾਰ ਆ ਗਏ, ਇਹ ਖਾਸੀਅਤ ਇਸ ਜਗ੍ਹਾ ਦੀ। ਫਿਲਹਾਲ ਮੈਂ ਕੀ ਦਿਓ ਇਜਾਜ਼ਤ।